पर किसे मार के पाया यार मैं जेड़ा मुफ्त बिजी आ रही मैं ना तो बड़ा था इन्हें ना ब्लॉक भी शर्मा नू करना पड़ेगा मैं ब्लॉक कर देना ना हाँ फ्रॉडी जी अस्सलाम वालेकुम दोस्तों कबूतरबाजी के राज और रमूज के यूट्यूब चैनल से मैं हूँ आपका अपना दोस्त नदीम असकर। दोस्तों जैसे आप लोगों को पता है कि कल भी गुजरांवाला था और आज भी गुजरांवाला हो और गुजरांवाला में ये मेरे जो इंटरव्यू हो रहे हैं ये इशफाक नज़ीर साहब के तवसल से हो रहा है। ये मैं डायरेक्टली बात बता रहा हूँ। रात को तो उस्ताद आसम आज़म पहलवान की तरफ थे, आज अभी जो हम मौजूद हैं उस्ताद शेख गुलजार साहब जो किसी तारुफ के मोहताज नहीं, बेशुमार दफ़ा पंजाब में अच्छी और शानदार जो है ना वो परफॉर्मेंसेज इनके कबूतरों की रही हैं, बड़े अच्छे रिजल्ट रहे हैं, बड़े अच्छे, और मैंने कबूतर देख रहा था, बड़ा मज़ा आया। और आज आपको मैं बता दूं मेरे अच्छे इंटरव्यू में से ये इंटरव्यू भी जाने वाला है, क्योंकि आज उस्ताद जी ने मुझे इजाज़त दे दिया है कि आप किसी तरह का सवाल करेंगे जो आपके फॉलोअर्स आपके देखने वाले होंगे उनको हर तरह का जवाब मिलेगा। मैं दोस्तों उस्ताद जी भी चले साथ सुन रहे हैं, आप लोग भी सुन लें। आज जो मैं बात करूँगा वो कबूतर की टैंकी के ऊपर बात करनी है मैंने। अब टैंकी हड्डी और जो निचला हिस्सा ना कबूतर का उसके ऊपर बात करेंगे, एंड पे चल के कुछ पर के ऊपर फिर जो है ना वो कबूतरबाजी, क्योंकि टेम्परेचर इतना ज़्यादा चल रहा है तो कबूतरबाजी के ऊपर भी हल्की फुल्की सी गुफ्तगू हो जाएगी। मुझे बड़ा मज़ा आया, तकरीबन घंटा डेढ़ हो गया मुझे कबूतरों का शौक़ करते हुए, इतना टाइम इसीलिए लगा कि कबूतरों का बहुत मज़ा आया देखने का, बड़े अच्छे शानदार कबूतर हैं। तो दोस्तों कुछ छतें ऐसी होती हैं, देखिए हमारा काम है मुख्तलिफ छतों के ऊपर जाना, कुछ छतें ऐसी आती हैं चंद एक, हर छत के ऊपर ये नहीं होता। मेरी ये बात अगर किसी को बुरी लगे तो मैं माजरा चाहता हूँ, हर छत के ऊपर ये नहीं होता कि हर कबूतर की डाई एक हो, लेकिन शेख गुलजार साहब का ये प्लस पॉइंट है इनकी कबूतर परवरी, इनकी कबूतरबाजी में जो इनके कबूतर हैं ना, कोई लाल आँख में आया तो डाई एक है, कोई नीली आँख में आया तो डाई एक है, कोई काले रंग में आया तो उसकी डाई एक है, कुछ जौनसिरा कबूतर है तो उसकी डाई एक है। डाई का मतलब उसकी हड्डी जोड़ पर पुर्जा जो है ना वो सेम एक ही पैटर्न के साथ चल रहे हैं। इट्स मीन के जिस छत के ऊपर इस पैटर्न के कबूतर मिलेंगे उनकी परफॉर्मेंसेस अच्छी ही होंगी, क्योंकि जारी बात है वो एक पेडिग्री पे चल रहे होते हैं, उनके जो कबूतर होते हैं एक हाथ के बने हुए चल रहे होते हैं। मतलब क्या होता है कि ऐसी छतों के ऊपर जहाँ पर एक डाई बन के सामने आ रही है, एक ही उस्ताद पीछे मेहनत कर रहा है, चाहे वो शेख साहब कर रहे हैं, चाहे वो शबाज भाई कर रहे हैं या कोई दोस्त कर रहा है, तो ये सिलसिला होता है। और आज बड़ा मज़ा आने वाला है, तो मैं चलता हूँ बगैर टाइम ज़ाया किए जो है ना वो शेख साहब की तरफ चलता हूँ। और सबसे पहले बंद करवा दें, बंद करवा तो दोस्तों मैं पहले भी आपसे स्पेशल रिक्वेस्ट करता हूँ कि आज के आज का और ये जो गुजरांवाले के मेरे इंटरव्यू अभी चल रहे हैं ये सारे के सारे इशफाक नज़ीर साहब के तवसत से हैं, इन्हीं के रेफरेंस से मैं चल रहा हूँ। तो इशफाक भाई सबसे पहले तो
आपकी तरफ आता हूँ कि आपका शुक्रिया कि आपने इतने प्यारे और अच्छे दोस्तों से मुलाकात करवाई। ये शर्मिंदा वाली बात नहीं है सर, और ये लाइव बैठा हूँ, ये जो आपका राइड है वो मैं करूँगा। देखिए मीडिया का काम है, हम दोस्त आए हैं, हम भी मीडिया वर्क कर रहे हैं और आप भी हैं, तो हमें खुशी होती है कि दोस्त नदीम कर रहे हैं, इश्फाक कर रहे हैं, मेरे ख्याल से बात होगी। आपका अपना अंदाज है, मेरा अंदाज है या दूसरे दोस्त है, हर बंदा अपने अंदाज से बात करता है, काम भी करता है, तो आप आए हैं, हमें खुशी हुई है। देखें जी, शेख गुलजार साहब नौजवान बंदे हैं और ये उन शख्सियात में ऐसे जो ना मीडिया पे अच्छी बात को फ़रोग देते हैं, ये नहीं कि दकिया नोसी अंदाज में बात को दबाते हैं, जो वो अपने इलम और तजर्बे के मुताबिक बात करेंगे, मैं मेरे ख्याल से वो बेहतरीन करेंगे अपने जो उनका इलम है। बेशक जी। हाँ, क्योंकि वो इसातिज़ा इकराम हमारे शौक में है ना, ऐसे जो छुपाते हैं और बात अच्छी नहीं करते, लेकिन शेख साहब उन शख्सियात में से नहीं है, ये इनकी टीम है, शौक पे अच्छी बात करेंगे इंशाल्लाह। आशाबाद साहब, हम भी आपकी रहनमई करेंगे, साथ सुनेंगे। अस्सलाम वालेकुम शेख साहब जी। वालेकुम अस्सलाम शेख साहब, क्या हाल चाल है? अल्लाह का बड़ा शुक्र है, बड़ा एहसान है मालिक का। सर जरा तुहाडे सज्जे पासे बैठी एक शख्सियत है, तारफ तो करवाओ जिहड़े तारफ दे मोहताज ने। जनाब अपना तारफ आप ही करान दे, दसो जी। मैं उस्ताद अख्तर कर रहे हैं गुईड़ा वाले तो, अख्तर गले वाला जी, उस्ताद हमायों बट साहब दा शीर दे खास हां, जड़ा कि किसी तारफ दा मोहताज नहीं, वो तुसा ही कह दिता है। माशाल्लाह जी, शेख साहब दी छत दे उत्ते आए हां, अज भाई नदीम असगर साहब साडे कोल ने लाहौर ते, माशाल्लाह मीडिया वाले ने पहली मुलाकात है, माशाल्लाह बहुत अच्छियां गल्लां उन्होंने कीतियां ने, अगों भी इंशाल्लाह करनगे। ते शेख साहब माशाल्लाह साडे बीड़ा वाले शहर दे एक बड़े आला प्लेयर ने, नौजवान खिडारी ने, उस्ताद हाफिज़ नईम पट्टी ग्रुप का हिस्सा ने, माशाल्लाह कई दफ़ा बीड़ा वाला चैंपियन, पंजाब चैंपियन हो चुके हैं, तो माशाल्लाह 91, 92, 93, 94 घंटे तक माशाल्लाह इन्होंने कबूतर वसाख च अस्सू इन्होंने गुड के बैठे ने माशाल्लाह, तो बड़े सुचे खिडारी ने, अच्छा शौक करने वाले खिडारी ने माशाल्लाह, एक इन्हों का बड़ा नाम है, बड़ा मुकाम है, यह भी माशाल्लाह किसी तारफ का मुताज नहीं, उस्ताद हमायों बट पार्टी के माशाल्लाह एक आला रुकन ने, आला पाए के खिलाड़ी ने, बाकी इंशाल्लाह ताला हुण तुसीं शेख साहब दा बातां करो। शेख साहब जरा इहदे तारफ जरूर करवाना, तो इन्होंने सामने लिया के बहो, मैं लाइव च आंदा जी। दोस्तों ये एक शर्मीले उस्ताद हैं जो सामने नहीं आ रहे, शर्मीले कबूतरों वाले शर्मीले उस्ताद। सर जरा तारफ करवा दे जी। ये जनाब साढ़े भाई ने और मेरा पीर भाई है, उस्ताद शहबाज मुगल, उस्ताद मुस्तफा अड्डे वाले दे शबीर दा, इन्हां दा तारफ है ये उस्ताद ने जनाब, उस्ताद मुस्तफा अड्डे वाले ने माशाल्लाह ते रल के शौक कर दिया। जी हाँ जी, रल के शौक। चलो माशाल्लाह। और दोस्तों कबूतर दिखाने से पहले ये बता दूं, इनका अमल दखल काफी ज्यादा होगा कबूतरों में, ये बोलेंगे नहीं, दिखाएंगे कबूतर के कबूतर किस तरह होते हैं। हाँ जी उस्ताद जी, माशाल्लाह सुनाएं कैसा शौक चल रहा है? अल्लाह का शुक्र है सर, बड़ा मालिक का एहसान। तो उस्ताद जी इस दफा कैसा शौक होने होने जा रहा है? इस दफा तो इंशाल्लाह देखो जी, पंजाबी च गल करो, खोल के करो। हाँ जी, मौसम जेड़ा ना उन्हें आज की खिलाड़ियों काफी परेशान किया है, अलहमदुल्ला शौक अच्छा होगा क्योंकि हर खिलाड़ी ने मेहनत की थी है, लेकिन जेडे हालात नजर आते हैं तो मेरा ख्याल है काफ़ी दोस्तों को परिंदे ही काफ़ी जाया हो गए हैं, तो उन्होंने असं भी शुमार हाँ ऐतकी जरा काफ़ी नुकसान आया परिंदे का, लेकिन अलहमदुल्ला शौक करा मजा आएगा। चलो माशाल्लाह माशाल्लाह। उस्ताद जी माशाल्लाह, मैंने तो शौक थोड़े कबूतरों का करके बहुत मजा आया, ये किवें कबूतर बने, किवें टुरे, कित्थों टुरे, ये तो जरा साढ़े नाल अज गल शेयर करो, क्योंकि तुसी जिन्हां दे शागिर्द हो उन्हां दा डंडा बड़ा मशहूर है। बिल्कुल, तो उन्हां दे घर मेरे ख्याल नाल जोड़ियां वाले कबूतर भी कोई नहीं, नहीं कोई नहीं, कोई जोड़ियां वाले कबूतर नहीं, लेकिन तुहाडे कोल बड़े शानदार कबूतर ने, किवें बने, किस तरह मतलब दुनिया के सामने जो अज उस्ताद शेख गुलजार है, ये सारा किस तरह सामने आया, जरा थोड़ी जी अपनी तारीख भी साढ़े नाल शेयर करो। देखो जी गल पता की है, दुनिया बहुत वड्डी उस्ताद है, ते असी जदों कबूतरबाजी शुरू की थी है ना, असी ये कोई ज्यादा देर की गल नहीं है, मेरा ख्याल शायद कोई 10 साल हो गए, 10 तो 12 साल हो गए कबूतरबाजी शुरू की थी, शौक शुरू तो सी, लेकिन
ਅਸੀਂ ਉਦੋਂ ਬਾਜ਼ੀਆਂ ਆਪਣੇ ਘਰੋਂ ਲਾਈਆਂ ਨੇ ਜਦੋਂ ਸਾਡੇ ਘਰ ਕਬੂਤਰ ਵੀ ਨਹੀਂ ਸੀ। ਕਬੂਤਰ ਨਾ ਹੋਣ ਦੇ ਬਾਵਜੂਦ ਅਸੀਂ ਪਹਿਲਾ ਮੁਕਾਬਲਾ ਜੇਠ ਦਾ ਤੈਅ ਕੀਤਾ ਔਰ ਅਲਹਮਦੁਲਿਲਾ ਅਸੀਂ ਸੁਰਖਰੂ ਨਿਕਲੇ ਸਾਂ। ਉਸ ਤੋਂ ਬਾਅਦ ਸਾਨੂੰ ਬਸ ਸ਼ੌਕ ਪੈ ਗਿਆ ਤੇ ਕਬੂਤਰ ਜਿਹੜਾ ਚਲਾ ਦਿਓ ਬਲਾਲ ਨੂੰ ਪੁੱਛੋ ਅਸੀਂ ਤਾਂ ਸੋਚ ਰਹੇ ਸਰ। ਜੀ ਉਸਤਾਦ ਜੀ ਅੱਛਾ ਕਬੂਤਰ ਜਨਾਬ ਅਸੀਂ ਜਿਹੜੇ ਨੇ ਨਾ ਕਿਸੇ ਵੀ ਉਸਤਾਦ ਦੇ ਘਰੋਂ ਅਸੀਂ ਕਬੂਤਰ ਨਹੀਂ ਆਉਂਦੇ ਆ ਅਤੇ ਇੰਝ ਹੀ ਬਸ ਦੋਸਤਾਂ ਦੇ ਨਾਲ ਤਾਵਨ ਦੇ ਨਾਲ ਅਸੀਂ ਕਬੂਤਰ ਬਣਾਏ ਨੇ ਅਤੇ ਸਾਰੀ ਬਰੀਡ ਸਾਡੇ ਘਰ ਦੀ ਬਣਾਈ ਹੋਈ ਹੈ। ਕੋਈ ਵੀ ਐਸਾ ਉਸਤਾਦ ਨਹੀਂ ਹੈ ਕਹਿ ਸਕਦਾ ਕਿ ਜਨਾਬ ਸ਼ੇਖ ਗੁਲਜ਼ਾਰ ਨੇ ਸਾਡੇ ਘਰੋਂ ਲਿਆ ਕੇ ਅਤੇ ਕਬੂਤਰ ਬਣਾਏ ਨੇ। ਇੰਝ ਹੀ ਪਰਵਾਜ਼ੀ ਕਬੂਤਰਾਂ ਦੇ ਵਿੱਚੋਂ ਕੋਈ ਲੈ ਦੇ ਕੇ ਅਤੇ ਅਸੀਂ ਆਪਣੇ ਜੋੜੇ ਵੀ ਸਿੱਧੇ ਕਰ ਲੈਣੇ ਅਤੇ ਅੱਲਾਹ ਦਾ ਸ਼ੁਕਰ ਹੈ। ਮੇਰਾ ਖਿਆਲ ਹੈ ਕੋਈ ਵੀ ਬੰਦਾ ਮਿਹਨਤ ਕਰੇਗਾ ਅਗਰ ਕੋਸ਼ਿਸ਼ ਕਰੇਗਾ ਤਾਂ ਇੰਝ ਰਿਜ਼ਲਟ ਆ ਸਕਦਾ ਬਣ ਸਕਦੇ ਨੇ ਕਬੂਤਰ ਨਾਮੁਮਕਿਨ ਕੋਈ ਚੀਜ਼ ਨਹੀਂ ਹੈ। ਠੀਕ ਹੋ ਗਿਆ। ਅੱਛਾ ਉਸਤਾਦ ਜੀ ਮਾਸ਼ਾਅੱਲਾ ਮੈਂ ਤਾਂ ਕਬੂਤਰ ਵੇਖੇ ਤੁਹਾਡੇ ਇੱਕ ਹੱਥ ਦੇ ਬਣੇ ਹੋਏ, ਇਹ ਕਿਵੇਂ ਮੁਮਕਿਨ ਹੋ ਸਕਦਾ ਹੈ ਕਿ ਕਬੂਤਰਾਂ ਦੀ ਡਾਈ, ਕਬੂਤਰਾਂ ਦਾ ਪਰ, ਰੰਗ ਕੁਛ ਵੀ ਹੈ ਡਾਈ ਹੁੰਦੀ ਹੈ ਕਿ ਕਲਰ ਕੋਈ ਵੀ ਹੈ, ਅੱਖ ਦਾ ਕਲਰ ਵੀ ਕੋਈ ਹੈ, ਲੇਕਿਨ ਉਹਨਾਂ ਦਾ ਬਦਨ, ਉਹਨਾਂ ਦਾ ਵਜੂਦ, ਉਹਨਾਂ ਦੀ ਹੱਡੀ, ਉਹਨਾਂ ਦਾ ਪਰ ਪੁਰਜ਼ਾ ਹਰ ਚੀਜ਼ ਸੇ, ਇਹ ਕਿਵੇਂ ਮੇਨਟੇਨ ਕਰ ਲੈਂਦੇ? ਸਰ ਜੀ ਮੈਂ ਛੋਟੀ ਜਿਹੀ ਗੱਲ ਤੁਹਾਨੂੰ ਇਹ ਦੱਸਣਾ ਵਾਂ ਕਿ ਸਾਰੇ ਦੋਸਤਾਂ ਵਾਸਤੇ, ਕਿਉਂਕਿ ਮੈਂ ਚਾਹੁੰਦਾ ਵਾਂ ਕਿ ਅਗਰ ਮੇਰੀ ਵਜ੍ਹਾ ਤੋਂ ਕਿਸੇ ਦੋਸਤ ਦਾ ਫਾਇਦਾ ਹੋ ਜਾਵੇ ਨਾ ਕਰਨਾ ਚਾਹੀਦਾ। ਕਬੂਤਰ ਦੀ ਇੱਕ ਤੁਸੀਂ ਕੋਈ ਵੀ ਚੀਜ਼ ਬਣਾਉਣੀ ਹੈ ਨਾ, ਮੈਂ ਇਹ ਸਮਝਣਾ ਕਬੂਤਰਾਂ ਦੇ ਮੁਤਲਕ, ਅਗਰ ਕਿਸੇ ਚੀਜ਼ ਦੇ ਵਿੱਚ ਅਗਰ ਫਰਦ ਕਰੋ ਕਿ ਕਬੂਤਰ ਵੱਡੇ ਵਜੂਦ ਦਾ ਹੈ, ਉਹਨੂੰ ਉਹਦੇ ਹਿਸਾਬ ਦੇ ਨਾਲ ਤੁਸੀਂ ਜਿਹੜਾ ਨਾ ਤੁਸੀਂ ਮਾਦੀ ਦੇ ਦਿੰਦੇ ਹੋ ਅਤੇ ਤੁਹਾਨੂੰ ਜੋ ਸਾਈਜ਼ ਚਾਹੀਦਾ ਨਾ ਤੁਸੀਂ ਅਗਰ ਉਹਦੇ ਹਿਸਾਬ ਦੇ ਨਾਲ ਮੇਨਟੇਨ ਕਰਦੇ ਹੋ ਤਾਂ ਉਹ ਆਟੋਮੈਟਿਕਲੀ ਉਹੀ ਸਾਈਜ਼ ਨਿਕਲੇਗਾ। ਲੇਕਿਨ ਉਹ ਤੁਹਾਨੂੰ ਪਤਾ ਵੇ ਕਿ ਜਨਾਬ ਕਿਹੜੇ ਸਾਈਜ਼ ਨਾਲ ਕਿਹੜਾ ਸਾਈਜ਼ ਲਾਉਣਾ ਤੁਸੀਂ। ਅੱਛਾ ਚਲੋ ਇਹ ਗੱਲ ਚਲੋ ਤੁਸੀਂ ਸ਼ੁਰੂ ਕੀਤੀ ਹੈ, ਮੈਨੂੰ ਇਹ ਦੱਸੋ ਜਿਹੜਾ ਅੱਛਾ ਸਾਈਜ਼ ਜਾਂ ਆਈਡੀਅਲ ਸਾਈਜ਼ ਤੁਸੀਂ ਕਿਹੜੇ ਕਬੂਤਰ ਦਾ ਕਿਹੜਾ ਸਾਈਜ਼ ਸਮਝਦੇ ਹੋ? ਅਸੀਂ ਸਮਝਣਾ ਕਿ ਜਿਹੜਾ ਦਰਮਿਆਨਾ ਸਾਈਜ਼ ਹੈ ਨਾ, ਨਾ ਬਹੁਤਾ ਛੋਟਾ ਅਤੇ ਨਾ ਹੀ ਬਹੁਤਾ ਵੱਡੇ ਵਜੂਦ ਆ, ਜਿਹੜਾ ਦਰਮਿਆਨਾ ਸਾਈਜ਼ ਹੈ ਨਾ ਉਹੀ ਕਬੂਤਰ ਜਿਹੜਾ ਨਾ ਉਹ ਹਰ ਮੌਸਮ ਲਈ ਜਿਹੜਾ ਨਾ ਬਿਹਤਰ, ਹਰ ਮੌਸਮ ਜਿਹੜਾ ਨਾ ਬਹੁਤਾ ਵੱਡਾ ਸਾਈਜ਼ ਬਿਹਤਰ ਹੈ ਨਾ ਛੋਟਾ ਸਾਈਜ਼ ਬਿਹਤਰ ਹੈ, ਦਰਮਿਆਨਾ ਸਾਈਜ਼ ਜਿਹੜਾ ਕਬੂਤਰ ਦਾ ਨਾ ਤੁਹਾਨੂੰ ਮੇਰੇ ਕੋਲ ਉਹੀ ਕਬੂਤਰ ਲੱਭੇ ਨੇ ਅਤੇ ਅਸੀਂ ਉਸ ਸਾਈਜ਼ ਨੂੰ ਹੀ ਬਿਹਤਰ ਸਮਝਦੇ ਹਾਂ। ਉਹ ਸਾਡੇ ਕੋਲ ਇਹਨਾਂ ਕਬੂਤਰਾਂ ਦੇ ਹੀ ਰਿਜ਼ਲਟ ਨੇ, ਜਿੱਥੇ ਦੁਨੀਆਂ ਦੇ ਬਹਿੰਦੇ ਨੇ ਸਾਡੇ ਵੀ ਉੱਥੇ ਜਾ ਬਹਿੰਦੇ ਨੇ, ਗੁਜ਼ਾਰਾ ਗੁਜ਼ਾਰਾ ਕਰਦੇ ਨੇ। ਪਰ ਤੁਹਾਡੇ ਕਬੂਤਰਾਂ 'ਚ ਇੱਕ ਹੋਰ ਬੜਾ ਵੱਡਾ ਪਲੱਸ ਪੁਆਇੰਟ ਹੈ, ਤੁਹਾਡੇ ਕਬੂਤਰਾਂ ਦੇ ਸਟਰਕਚਰ ਬੜੇ ਮਜ਼ਬੂਤ ਨੇ ਲੇਕਿਨ ਵੇਟ ਬੜੀ। ਬਸ ਇਹ ਵੇਖੋ ਜੀ, ਇਹੀ ਤਾਂ ਫਨ ਨੇ ਤੇ ਅੱਜ ਇਹੀ ਤਾਂ ਸ਼ੇਅਰ ਕਰੋ ਸਾਡੇ ਨਾਲ। ਦੇਖੋ ਗੱਲ ਇਹ, ਕਬੂਤਰ ਦਾ ਸਾਈਜ਼ ਜਿੱਡਾ ਵੀ ਹੋਵੇ ਕਬੂਤਰ ਦਾ ਵੇਟ ਨਹੀਂ ਹੋਣਾ ਚਾਹੀਦਾ, ਠੀਕ ਹੈ? ਵੇਟ ਬੜਾ ਜਿਹੜਾ ਨਾ ਇਹਦਾ ਰੋਲ ਹੈ। ਤੁਸੀਂ ਕਿਸੇ ਵੀ ਮੁਕਾਬਲੇ ਦੇ ਵਿੱਚ, ਮੈਂ ਸਮਝਦਾ ਵਾਂ ਕਿ ਜਦੋਂ ਕਬੂਤਰ ਦਾ ਵੇਟ ਤੁਹਾਡੇ ਕੋਲ ਵੱਧ ਗਿਆ ਨਾ, ਉਦੋਂ ਕਬੂਤਰ ਮੁਕਾਬਲੇ 'ਚ ਫਾਰਗ ਹੋ ਗਿਆ। ਉਹਨੂੰ ਜਿੰਨਾ ਤੁਸੀਂ ਵੇਟਲੈਸ ਕਬੂਤਰ ਹੋਏਗਾ ਨਾ, ਉਨਾ ਹੀ ਅੱਛਾ ਕੰਮ ਕਰੇਗਾ। ਸ਼ਾਇਦ ਵੀ ਮੈਂ ਸਮਝਦਾ ਵਾਂ ਕਿ ਏਡਾ ਮੈਨੀ ਨਹੀਂ ਰੱਖਦਾ ਜਿੱਡਾ ਵੇਟ ਮੈਨੀ ਰੱਖਦਾ। ਕਬੂਤਰ ਹਮੇਸ਼ਾ ਵੇਟਲੈਸ ਹੀ ਹੋਣਾ ਚਾਹੀਦਾ, ਠੀਕ ਹੈ? ਜਿੱਡਾ ਉਹਦਾ ਜਿਸਮ ਹੋਵੇ ਉਹਦੇ ਹਿਸਾਬ ਨਾਲ ਹੀ ਉਹਦਾ ਵੇਟ ਹੋਣਾ ਚਾਹੀਦਾ, ਫਿਰ ਉਹਦੇ ਹਿਸਾਬ ਨਾਲ ਹੀ ਉਹਦਾ ਪਰ ਹੋਣਾ ਚਾਹੀਦਾ। ਅੱਛਾ ਚਲੋ, ਮੈਂ ਅੱਜ ਤੱਕ ਇਹ ਸਵਾਲ ਕਿਸੇ ਨਾਲ ਨਹੀਂ ਕੀਤਾ ਲੇਕਿਨ ਤੁਹਾਡੇ ਨਾਲ ਕਰਾਂਗਾ। ਜੀ ਕਰੋ ਇਨਸ਼ਾਅੱਲਾ। ਕਬੂਤਰ ਦੇ ਵਜ਼ਨ ਘਟਾਉਣ ਦਾ, ਵਜ਼ਨ ਘਟਾਉਣ ਦਾ ਕੋਈ ਫਾਰਮੂਲਾ ਸਾਨੂੰ ਦੱਸੋ। ਹੁਣ ਇਹ ਨਾ ਕਿ ਅੱਜ ਵਜੂਦ ਵੱਡਾ ਛੋਟਾ ਕਰਨਾ, ਫਾਰਮੂਲਾ ਸਾਨੂੰ ਦੱਸਣਾ। ਨਹੀਂ ਮੈਂ ਦੱਸਣਾ, ਨਹੀਂ ਉਹ ਕਬੂਤਰ ਹੀ ਲੈਦਾ ਹੁੰਦੇ ਨੇ ਜਿਹਨਾਂ ਦੇ, ਜਿੰਨਾ ਕਬੂਤਰਾਂ ਦਾ ਵੇਟ ਨਹੀਂ ਨਾ ਹੁੰਦਾ ਉਹ ਕਬੂਤਰ ਹੀ ਲੈਦਾ ਹੁੰਦੇ ਨੇ। ਉਹ ਕਬੂਤਰ ਹੀ ਨਸਲੀ ਕਬੂਤਰ ਹੁੰਦੇ ਨੇ ਜਿਹਨਾਂ ਦਾ ਵੇਟ ਨਹੀਂ ਹੁੰਦਾ, ਵਜੂਦ ਉਹਨਾਂ ਦਾ ਭਾਵੇਂ ਵੱਡਾ ਵੀ ਹੋਵੇ ਲੇਕਿਨ ਬਹੁਤੇ ਜਿੱਦਾਂ ਦਾ ਹਰ ਵੇਟ ਹੁੰਦਾ ਵੇ। ਮੈਂ ਨਾ ਇਹ ਕੁਦਰਤੀ ਖਾਸੀਅਤ ਹੁੰਦੀ ਹੈ, ਅੱਲਾਹ ਪਾਕ ਦੀ ਦੇਣ ਹੁੰਦੀ ਹੈ ਹਰ ਇਨਸਾਨ ਦੇ ਵਿੱਚ ਕੁਆਲਿਟੀ। ਤੁਸੀਂ ਠੀਕ ਕਹਿ ਰਹੇ ਹੋ, ਮੈਂ ਤੁਹਾਡੀ ਗੱਲ ਕੱਟਣਾ ਮਾਜ਼ਰਤ ਚਾਹੁੰਦਾ, ਤੁਸੀਂ ਠੀਕ ਕਹਿ ਰਹੇ ਹੋ, ਇੱਕ ਕਬੂਤਰ ਤੁਹਾਡੇ ਕੋਲ ਵੇਟਲੈਸ ਆ ਗਿਆ, ਤੁਸੀਂ ਸਾਰੇ ਵੇਟਲੈਸ ਕਰ ਲੈਣਾ ਜੀ। ਤੁਸੀਂ ਜਿੱਧਰ ਲੰਘਾਓਗੇ ਉਹ ਇਨਸ਼ਾਅੱਲਾ ਅਗਰ ਨਸਲੀ ਹੈ ਤਾਂ ਆਪਣੇ ਤੇ ਲੈ ਜਾਏਗਾ ਸਾਰਿਆਂ ਨੂੰ, ਜਿੱਧਰ ਵੀ ਲੰਘਾਓਗੇ। ਵੇਖੋ ਨਾ, ਤੁਹਾਡੇ ਕੋਲ ਇੱਕ ਕਬੂਤਰ ਆਇਆ ਕਿਉਂਕਿ ਬਜ਼ਾਹਿਰ ਜੋ ਚੀਜ਼ ਵੀ ਤੁਸੀਂ ਮੈਨੂੰ, ਮੈਂ ਅੱਗੇ ਸ਼ੌਕ ਕੀਤਾ ਉਹਦੇ 'ਚ ਪਿੱਛੇ ਚੰਦ ਇੱਕ ਕਬੂਤਰ ਨੇ, ਜ਼ਿਆਦਾ ਨਹੀਂ ਹੈ, ਚੰਦ ਇੱਕ ਹੀ ਨੇ ਅਤੇ ਉਹ ਜਿੱਦੇ ਜਿੱਦੇ ਤੁਸੀਂ ਲੰਘਾਉਂਦੇ ਗਏ ਉਹ ਜਿੱਦੇ ਜਿੱਦੇ ਜਾਂਦੇ ਨੇ ਕਬੂਤਰ ਵੇਟਲੈਸ ਹੁੰਦੇ ਚਲੇ ਗਏ, ਸਟਰਕਚਰ ਵੀ ਨਹੀਂ ਟੁੱਟੇ, ਪਰ ਵੀ ਨਹੀਂ ਖਰਾਬ ਹੋਏ ਅਤੇ ਵੇਟਲੈਸ ਵੀ ਹੋ ਗਏ। ਅਸਲ ਵਜ੍ਹਾ ਕੀ ਹੈ, ਮਤਲਬ ਜਿਹੜਾ ਵੇਟਲੈਸ ਕਬੂਤਰ ਹੁੰਦਾ ਹੈ, ਪਰੇਲ ਹੁੰਦਾ ਹੈ, ਮਸੇਲ ਹੁੰਦਾ ਹੈ, ਕੀ ਐਸੀ ਖੂਬੀ ਹੁੰਦੀ ਉਹਦੇ 'ਚ ਕਿ ਉਹ ਦੂਸਰੇ ਕਬੂਤਰਾਂ ਨੂੰ ਵੀ ਵੇਟਲੈਸ ਕਰ ਲੈਂਦਾ ਹੈ ਅਤੇ ਸਾਡੇ ਨਸ਼ੇ? ਮੈਂ ਸਵਾਲ ਪੂਰਾ ਹੋਣਾ ਅਤੇ ਅੱਗੇ ਟੁਰਨਾ ਜੇ ਬੰਦਾ ਨਹੀਂ ਜੇ ਟੁਰਨਾ। ਦੇਖੋ
ਇਹ ਜਿਹੜਾ ਨਾ ਇਹਨੂੰ ਤੇ ਆਂਦੇ ਨੇ ਕਾਰਾਗਰੀ ਕਿ ਤੁਸੀਂ ਕਬੂਤਰ ਨੂੰ ਖਰਾਬ ਵੀ ਨਹੀਂ ਹੋਣ ਦਿੱਤਾ ਔਰ ਉਹਨੂੰ ਮੇਨਟੇਨ ਵੀ ਕੀਤਾ ਇਹੀ ਤੇ ਕਾਰਾਗਰੀ ਹੁੰਦੀ ਹੈ ਅੱਛਾ ਇਹ ਪ੍ਰੈਕਟੀਕਲ ਕੀਤਿਆਂ ਹੁੰਦਾ ਵੇ ਤੁਸੀਂ ਕਿਸੇ ਨੂੰ ਦੱਸੋਗੇ ਜਿੰਨਾ ਮਰਜ਼ੀ ਜਿੰਨਾ ਕੋ ਦੱਸ ਸਕਦੇ ਹੋ ਦੱਸ ਦਿਓ ਸਰ ਮੈਂ ਦੱਸਣਾ ਦੇਖੋ ਮੈਂ ਤੁਹਾਨੂੰ ਦੱਸੀਏ ਪਹਿਲਾਂ ਤੁਹਾਨੂੰ ਪੌਂਦ ਗੱਲ ਦੱਸੀ ਏ ਕਿ ਕਿਸੇ ਕਬੂਤਰ ਦੇ ਵਿੱਚ ਅਗਰ ਤੁਸੀਂ ਫਰਜ਼ ਕਰੋ ਕਿ ਤੁਹਾਡੇ ਕੋਲ ਵੇਟਲੈਸ ਕਬੂਤਰ ਹੈ ਉਹਦੇ ਨਾਲ ਹਲਕਾ ਫੁਲਕਾ ਤੁਸੀਂ ਕਬੂਤਰ ਜਾਂ ਬਿਲਕੁਲ ਹੀ ਵੇਟ ਉਹਦਾ ਕੋਈ ਨਹੀਂ ਹੈ ਤੁਸੀਂ ਉਹਨੂੰ ਲੈਵਲ ਕਰਨਾ ਚਾਹੁੰਦੇ ਹੋ ਉਹਦਾ ਯਾਰ ਕਿ ਇਹਦਾ ਥੋੜ੍ਹਾ ਜਿਹਾ ਵੇਟ ਵਧਣਾ ਚਾਹੀਦਾ ਤਾਂ ਕੋਈ ਐਸੀ ਮਾਦੀ ਜਾਂ ਐਸੀ ਮਾਦੀ ਦੇ ਨਾਲ ਕੋਈ ਐਸਾ ਨਰ ਤੁਸੀਂ ਪਾ ਲਵੋ ਕਿ ਜਿਹਦਾ ਥੋੜ੍ਹਾ ਜਿਹਾ ਵੇਟ ਵੀ ਹੈ ਉਹ ਮੇਰਾ ਖਿਆਲ ਹੈ ਉਹ ਤੁਹਾਡਾ ਮੇਨਟੇਨ ਜਿਹੜਾ ਨਾ ਤੁਸੀਂ ਇੰਜ ਹੀ ਕਰ ਸਕਦੇ ਹੋ ਅਸੀਂ ਤਾਂ ਸਾਡੇ ਕੋਲ ਤਾਂ ਇਹੀ ਖੂਬੀ ਹੈ ਅਸੀਂ ਸਿੰਪਲ ਜੀ ਥਿਊਰੀ ਇਹ ਵੇ ਕਿ ਅਗਰ ਕਿਸੇ ਕਬੂਤਰ 'ਚ ਕੋਈ ਖਾਮੀ ਨਹੀਂ ਉਹਦੇ ਨਾਲ ਅਗਰ ਐਕਸਟਰਾ ਉਹਦੇ ਨਾਲ ਜਿਹੜਾ ਤੁਸੀਂ ਨਰ ਲਾਓਗੇ ਜਾਂ ਮਾਦੀ ਲਾਓਗੇ ਉਹਦੇ 'ਚੋਂ ਐਕਸਟਰਾ ਖੂਬੀ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਥੋੜ੍ਹੀ ਜਿਹੀ ਖਾਮੀ ਹੈ ਉਹਦੇ ਨਾਲ ਜਿਹੜਾ ਤੁਸੀਂ ਪੇਅਰ ਲਾਉਂਦੇ ਹੋ ਉਹ 'ਚ ਐਕਸਟਰਾ ਖੂਬੀ ਹੋਣੀ ਚਾਹੀਦੀ ਅਤੇ ਫਿਰ ਤੁਹਾਡਾ ਆਪ ਹੀ ਮੇਨਟੇਨ ਹੋ ਜਾਏਗਾ ਇਦੋਂ ਵੱਡਾ ਟਿਪਸ ਮੈਂ ਦੇ ਨਹੀਂ ਸਕਦਾ ਕਿਸੇ ਨੂੰ ਕਿ ਜੇ ਹੁਣ ਮੈਨੂੰ ਇਹ ਗੱਲ ਦੱਸੋ ਇੱਕ ਕਬੂਤਰ ਦੇ ਵਿੱਚ ਨੁਕਸ ਹੈ ਜੀ ਅਸੀਂ ਉਹਨੂੰ ਜੋੜਿਆ 'ਚ ਪਾ ਲਏ ਨੇ ਭਾਵੇਂ ਸਲਾਈਡ ਜਿਹਾ ਹਲਕਾ ਜਿਹਾ ਨੁਕਸ ਹੈ ਇਹ ਕਬੂਤਰ ਦੀ ਖਸਲਤ 'ਚ ਸ਼ਾਮਲ ਹੈ ਉਹਨੇ ਦਸਵੀਂ ਪਹਿਲੀ ਵਾਰੀ ਕੱਢੇ ਜਾਂ ਦਸਵੀਂ ਝੋਲੀ 'ਚ ਜਾ ਕੇ ਕੱਢੇ ਉਹ ਖਾਮੀ ਵਾਲੀ ਖਸਲਤ ਉਹਨੇ ਲਾਜ਼ਮੀ ਕੱਢਣੀ ਹੁੰਦੀ ਹੈ ਸਰ ਜੀ ਉਹ ਨਹੀਂ ਲੇਕਿਨ ਤੁਹਾਡੇ ਕਬੂਤਰ 'ਚ ਮੈਨੂੰ ਖਾਮੀ ਨਜ਼ਰ ਨਹੀਂ ਆਈ ਨਹੀਂ ਕੱਢੇਗਾ ਜਦੋਂ ਤੁਸੀਂ ਉਹਦੀ ਖਾਮੀ ਦੂਰ ਕਰ ਦਿਓਗੇ ਜਦੋਂ ਜਿਹੜੀ ਉਹਦੇ ਵਿੱਚ ਖਾਮੀ ਹੈ ਉਹਦੇ ਨਾਲ ਅਗਰ ਉਹ ਮਾਦੀ 'ਚ ਖਾਮੀ ਹੈ ਜਾਂ ਨਰ 'ਚ ਖਾਮੀ ਹੈ ਉਹ ਇੱਕ ਚੀਜ਼ 'ਚ ਖਾਮੀ ਹੈ ਦੂਜਾ ਜਦੋਂ ਪੀਸ ਉਹਦੇ ਨਾਲ ਲਾਓਗੇ ਤਾਂ ਉਹਦੇ 'ਚੋਂ ਐਕਸਟਰਾ ਖੂਬੀ ਹੋਣੀ ਚਾਹੀਦੀ ਹੈ ਜਦੋਂ ਉਹਦੇ 'ਚ ਐਕਸਟਰਾ ਖੂਬੀ ਹੋਏਗੀ ਨਾ ਤਾਂ ਉਹਦੀ ਖਾਮੀ ਨਹੀਂ ਉਹ ਕਵਰ ਕਰਦੇ ਉਹ ਕਵਰ ਕਰ ਕਵਰ ਕਰਦੇ ਸਾਡੇ ਕੋਲ ਤਾਂ ਅਜ਼ਮਾਇਆ ਹੋਇਆ ਤਾਂ ਹੁੰਦਾ ਸੀ ਅਸੀਂ ਕਿਧਰੋਂ ਲਿਆ ਕੇ ਕਬੂਤਰ ਨਹੀਂ ਬਣਾਏ ਅਸੀਂ ਘਰ ਬਣਾਏ ਨੇ ਔਰ ਸਾਰੇ ਰੰਗ ਜਿੰਨੇ ਵੀ ਬਣਾਏ ਨੇ ਤੁਹਾਨੂੰ ਵਿਖਾਏ ਨੇ ਅਸੀਂ ਅਲਹਮਦੁਲਿਲਾ ਘਰ ਬਣਾਏ ਨੇ ਠੀਕ ਹੋ ਗਿਆ ਅੱਛਾ ਹੱਡੀ ਕਿਸ ਤਰ੍ਹਾਂ ਦੀ ਪਸੰਦ ਕਰਦੇ ਹੱਡੀ ਦਰਮਿਆਨੀ ਹੋਣੀ ਚਾਹੀਦੀ ਹੈ ਸ਼ਕਲ ਦੇ ਲਿਹਾਜ਼ ਨਾਲ ਮੈਂ ਪੁੱਛ ਰਿਹਾ ਤੁਸੀਂ ਗੋਲ ਹੱਡੀ ਮੈਨੂੰ ਲੱਗਦਾ ਪਸੰਦ ਕਰਦੇ ਹੋ ਦੇਖੋ ਜੀ ਮੈਂ ਤੁਹਾਨੂੰ ਦੱਸ ਰਿਹਾ ਤੁਸੀਂ ਜਿਹੜੇ ਮੇਰੇ ਕੋਲ ਕਬੂਤਰ ਵੇਖੇ ਨੇ ਉਹ ਤੁਸੀਂ ਹੁਣ ਵੇਖੋ ਜੀ ਯਾਰ ਬੰਦੇ ਦੀ ਆਪਣੀ ਥਿਊਰੀ ਹੈ ਕਿਸੇ ਨੂੰ ਗੋਲ ਹੱਡੀ ਵਾਲਾ ਵੀ ਬਣਾ ਦੋ ਕਿਹਾ ਜਨਾਬ ਹੈ ਤੇ ਲੰਮੀ ਹੱਡੀ ਹੈ ਮੈਂ ਗੋਲ ਮਤਲਬ ਗੋਲ ਹੱਡੀ ਨੂਨ ਹੱਡੀ ਨਹੀਂ ਮੈਂ ਕਹਿ ਰਿਹਾ ਕਸ਼ਤੀ ਹੱਡੀ ਨਹੀਂ ਮੈਂ ਕਹਿ ਰਿਹਾ ਤੁਹਾਡੀ ਕਬੂਤਰਾਂ ਦੀ ਇੱਕ ਬਨਾਵਟ ਜਿਹੜਾ ਸਟਰਕਚਰ ਹੈ ਨਾ ਔਰ ਹੱਡੀ ਦੇ ਦੋਵਾਂ ਪਾਸੇ ਮਾਸ ਜਿਹੜਾ ਹੁੰਦਾ ਵੇਟਲੈਸ ਮਾਸ ਹੈ ਮਸਲ ਬੜੇ ਜ਼ਿਆਦਾ ਮਜ਼ਬੂਤ ਨੇ ਮੈਂ ਇਹ ਪੁੱਛਣਾ ਚਾਹ ਰਿਹਾ ਇਸ ਵਾਲੇ ਜੀ ਮੈਂ ਤੁਹਾਨੂੰ ਜਿਹੜੇ ਕਬੂਤਰ ਵਿਖਾਏ ਨੇ ਇਹ ਸਾਡੇ ਕੋਲ ਦਰਮਿਆਨੇ ਜਾਂ ਸਾਇਜ਼ ਦੇ ਕਬੂਤਰ ਨੇ ਅਤੇ ਇਹ ਤੁਸੀਂ ਇਹਨਾਂ ਨੂੰ ਕਿਸ਼ਤੀ ਹੱਡੀ ਕਹਿ ਲਓ ਇਹਨਾਂ ਨੂੰ ਤੁਸੀਂ ਸਿੱਧੀ ਹੱਡੀ ਕਹਿ ਲਓ ਇਹਨਾਂ ਨੂੰ ਨੂਨ ਹੱਡੀ ਕਹਿ ਲਓ ਮੇਰਾ ਖਿਆਲ ਹੈ ਕਿ ਸਿੰਪਲ ਹੀ ਕਬੂਤਰ ਸਾਦਾ ਸਾਦਗੀ ਨੂੰ ਮੈਂ ਬੜਾ ਪਸੰਦ ਕਰਨਾ ਮੈਂ ਇਹਨਾਂ ਹੱਡੀਆਂ ਆਹ ਬਿਲਕੁਲ ਵੇਖੋ ਜੀ ਜਿਹਦਾ ਵਿਚਾਰੇ ਦਾ ਜਿਹਦੀ ਹੱਡੀ ਛੋਟੀ ਹੈ ਉਹ ਜੀ ਪਤਾ ਲੱਗ ਜਾਂਦਾ ਉਹਦੇ ਸਾਈਜ਼ 'ਚ ਹੀ ਆਊਟ ਹੋ ਗਿਆ ਨਾ ਜਦੋਂ ਹੱਡੀ ਜਿਹਦੀ ਛੋਟੀ ਉਹ ਤਾਂ ਤੁਹਾਡੇ ਸਾਈਜ਼ ਦਾ ਰਿਹਾ ਹੀ ਨਾ ਅੱਛਾ ਮੈਂ ਸਮਝਦਾ ਵਾਂ ਕਿ ਉਹਨੂੰ ਵੀ ਠੀਕ ਕੀਤਾ ਜਾ ਸਕਦਾ ਮੇਰੇ ਨਜ਼ਦੀਕ ਉਹਨੂੰ ਵੀ ਠੀਕ ਕੀਤਾ ਜਾ ਸਕਦਾ ਅਗਰ ਉਹਦੇ ਨਾਲ ਜਿਹੜਾ ਤੁਸੀਂ ਕੋਈ ਨਰ 'ਚ ਖਰਾਬੀ ਹੈ ਜਾਂ ਮਾਦਾ 'ਚ ਖਰਾਬੀ ਹੈ ਉਹਦੇ ਵਿੱਚ ਤੁਸੀਂ ਜਿਹੜਾ ਦੂਸਰਾ ਪੀਸ ਲਾਉਂਦੇ ਹੋ ਉਹ ਜ਼ਰਾ ਤੁਹਾਨੂੰ ਬਿਲਕੁਲ ਮਜ਼ਬੂਤ ਨਜ਼ਰ ਆਉਂਦਾ ਅਤੇ ਮੇਰਾ ਨਹੀਂ ਖਿਆਲ ਕਿ ਉਹ ਖਾਮੀ ਦੂਰ ਨਾ ਕਰੇ ਹੋ ਜਾਂਦੀ ਹੈ ਠੀਕ ਹੋ ਅੱਛਾ ਤੁਹਾਨੂੰ ਹੱਡੀ ਕਿਹੜੀ ਪਸੰਦ ਹੈ ਵੱਡੀ ਪਸੰਦ ਹੈ ਦਰਮਿਆਨੀ ਪਸੰਦ ਹੈ ਦਰਮਿਆਨੀ ਹੱਡੀ ਪਸੰਦ ਕਰਦੇ ਹੋ ਠੀਕ ਵੇਟਲੈਸ ਹੋਵੇ ਦਰਮਿਆਨਾ ਸਿਆਦ ਹੋਵੇ ਛੋਟੇ ਸਿਆਦ ਨੂੰ ਮੈਂ ਪਸੰਦ ਨਹੀਂ ਕਰਦਾ ਕਿਉਂਕਿ ਆਹ ਜਿਹੜੀ ਗਰਮੀ ਬੈਂਡ ਹੈ ਨਾ ਇਹਦੇ ਵਿੱਚ ਛੋਟੀ ਹੱਡੀ ਵਾਲੇ ਕਬੂਤਰ ਮੈਂ ਨਹੀਂ ਸਮਝਦਾ ਅਗਰ ਕੋਈ ਕੱਦੂਕਾ ਕੋਈ ਕਾਮਯਾਬ ਹੋਣ ਤੇ ਹੋਣ ਅਦਰਵਾਈਜ਼ ਮੈਂ ਨਹੀਂ ਕੰਮ ਦੜਿਆਂ 'ਚ ਕਹਿ ਸਕਦੇ ਹੋ ਤੁਸੀਂ ਜੇ ਫਿਰ ਤਾਂ ਦੇ ਜਾਂਦੇ ਟੱਲਾ ਲੱਗ ਜਾ ਤਾਂ ਲੱਗ ਜਾ ਵਰਨਾ ਮੈਂ ਇਹਨਾਂ ਨੂੰ ਪਸੰਦ ਨਹੀਂ ਕਰਦਾ ਦਰਮਿਆਨੇ ਸਾਇਜ਼ ਦਾ ਕਬੂਤਰ ਤੁਹਾਨੂੰ ਜਦੋਂ ਗਰਮੀ ਪੈ ਗਈ ਤੁਹਾਨੂੰ ਦਰਮਿਆਨੇ ਸਾਇਜ਼ ਦਾ ਕਬੂਤਰ ਹੀ ਕੰਮ ਦੇਗਾ ਨਾ ਚੋਖਾ ਵੱਡੇ ਸਾਇਜ਼ ਦਾ ਦੇਗਾ ਕੰਮ ਨਾ ਛੋਟੇ ਸਾਇਜ਼ ਦਾ ਦਰਮਿਆਨੇ ਸਾਇਜ਼ ਦਾ ਕਬੂਤਰ ਤੁਹਾਨੂੰ ਵਧੀਆ ਕੰਮ ਦੇਗਾ ਦਰਮਿਆਨੇ ਸਾਇਜ਼ ਲੇਕਿਨ ਕਬੂਤਰ ਨਸਲ ਦੇ ਆਈ ਤੇ ਰੋਲਾ ਮੇਰੇ ਵਰਗਾ ਨਲਾਇਕ ਬੰਦਾ ਨਾ ਪੈਸੇ ਵਾਲਾ ਹੋਵੇ ਨਾ ਉਹਦਾ ਤਲਕ ਕਿਸੇ ਨਾਲ ਚੰਗਾ ਹੋਵੇ ਉਹ ਨਸਲੀ ਕਬੂਤਰ ਲਵੇ ਤੇ ਕਿੱਥੋਂ ਲਵੇ ਇਹ ਵੀ ਸਾਨੂੰ ਦੱਸ ਦਿਓ ਕਿਸੇ ਨਾਲ ਮੁਹੱਬਤ ਪਾ ਲਵੇ ਤੇ ਜਿਹੜਾ ਉਹਨੂੰ ਸਮਝਾ ਦੇ ਕਿ ਯਾਰ ਤੇਰਾ ਅੰਜ ਮਸਲਾ ਹੱਲ ਹੋ ਜਾਏਗਾ ਕਿਸੇ ਅੱਛੇ ਉਸਤਾਦ ਨਾਲ ਮੁਹੱਬਤ ਪਾ ਲਵੇ ਤੇ ਉਹ ਮਸਲਾ ਹੱਲ ਕਰ ਦੇਗਾ ਪਰ ਮੇਰਾ ਤਾਂ ਖਿਆਲ ਹੈ ਕਿ ਵੇਖੋ ਇਹ ਕੋਈ ਮੁਸ਼ਕਲ ਕੰਮ ਨਹੀਂ ਜਿਹੜੇ ਉਸਤਾਦਾਂ ਨੇ ਦੁਕਾਨਦਾਰੀਆਂ ਲਾਈਆਂ ਨਾ ਮੈਂ ਨਹੀਂ ਸਮਝਦਾ ਯਾਰ ਇਹ ਦੁਕਾਨਦਾਰੀ ਅਤੇ ਅਲੱਗੇ ਇੱਦਾਂ ਸਾਡੇ ਕੋਲ ਤਾਂ ਜਿਹੜਾ ਕੋਈ ਵੇਖੋ ਕੋਈ ਦੋਸਤ ਆਉਂਦਾ ਉਹਨੂੰ ਕਹਿੰਦਾ ਯਾਰ ਘਰ ਕੋਈ ਦੂਸਰਾ ਜੋੜੇ ਬਣਾ ਦੇ ਇੰਜੋਏ ਕਰ ਕੁਛ ਵੀ ਨਹੀਂ ਹੁੰਦਾ ਇਹ ਕਿਹੜਾ ਐਡਾ ਮੁਸ਼ਕਲ ਕੰਮ ਅੱਛਾ ਜਿਹਨੂੰ ਨਹੀਂ ਪਤਾ ਤਾਂ ਅਸੀਂ ਵਿਚਾਰੇ ਵਾਸਤੇ ਮੁਸ਼ਕਲ ਹੀ ਉਹਦੇ ਵਾਸਤੇ ਬੜਾ ਭਾਰ ਅਤੇ ਜਿਹਦੀ ਸਮਝ ਆਈ ਹੈ ਉਹਦੇ ਵਾਸਤੇ ਕੋਈ ਭਾਰ ਨਹੀਂ ਗੱਲ ਤਾਂ ਠੀਕ ਹੈ ਬਿਲਕੁਲ ਇਸੇ ਤਰ੍ਹਾਂ ਹੀ ਹੈ
उस्ताद जी अजकल लोग जड़े ने कुछ कहते ने ब्लड बड़ा चंगा होना चाहिए किवें पता लगता कि ब्लड जड़ा है यह चंगा है तो मंदा है फर्ज करो हूँ यह नहीं मैं कहना कि आसमान ब्लड आसमान च ब्लड चंगा होंगे देखो जी गल ब्लड ब्लड थोड़े घर ही जो कबूतर चंगे उड़ते हैं ना तो ही कह सकते हो कि साढ़े ब्लड वैज कबूतर अच्छे जरा ब्लड वैज अच्छा वो ही उड़ेगा उवाजा बहाएगा उदर का भाईवाल बनेगा लेकिन ब्लड की हद तक सिर्फ तुम जानते हो तीसरा बंदा नहीं जानता ना अच तक किसी ने ब्लड के चेक कराएंगे एल बाटरी थोड़े घर अगर अच्छा रिजल्ट है तो तुम कह सकते हो कि जनाब साडा कबूतर नस्ली ब्लड वैज अच्छा इस तो अलावा थ्यूरी को नहीं है मेरे नजदीक जरा मैनू ही लगे क्योंकि मेरा नहीं ख्याल कि कभी किसी उस्ताद ने कोई सिरिंज कट के जनाब ब्लड चेक करवा गया ब्लड की हद सिर्फ इन्नी है कि थोड़े उठते हैं कह सकते जनाब मेरे कबूतर ब्लड वैज ही अच्छे देखो ना नहीं देखो जो टेंपरेचर च कबूतर उड़ते हैं जरा कबूतर थोड़ा उड़ता है रिजल्ट अच्छे ने गर्मी के सर्दी के दो मौसम थोड़े को अच्छे ने तो मेरा ख्याल है चलता पे मुकाबले सन बड़ा जोर लाया मलिक मुबशर साहब ने लेकिन पंजाब कबूतर की हिट नहीं को बन सके पूरे पंजाब त्रेवे दिन जिथे बैठा ना पंजाब का कबूतर को नहीं बैठा ठीक अच्छा हुण अगो जोड़ा लाने की तुम सिख सके दस ने हम कई दोस्तों ए कबूतर दिल करे तो कि मिल भी जाते लेकिन उन्होंने पहचान ही नहीं है पता ही नहीं अगर ब्लड वाइज अगर अच्छा कबूतर तुम कह सकते हो ना तो असं कह सकते कि जनाब ये ब्लड वाइज अच्छा क्योंकि साढ़े को रिकॉर्ड इन पिछे की है ये जनाब मैनू अपने उस्तादा ने घरों आया से ठीक है तो अगों असी माशाला ना बड़ी तादाद बनाई है साढ़े को माशाला तादाद कबूतर ने और इनू असा अगों जी ये ब्रीड बनाई है ना तो मैं वह भी शौक कराना वा वो मेरा ख्याल है कि मीलों के हिसाब ना फर्क पा गई इन्हों ना भी जे असी अगों असा बनाए ने एर चो जे असा बनाए ने उस्तादा ने कितों लैने कोई पता नहीं उस्तादा पता होगा बल्कि ये मेरा ख्याल है कबूतर ने पिछों उस्ताद दोस्तों ये मैं पहला कबूतर उस्ताद जी का दिखाने लगूं पहला कबूतर और आखिरी कबूतर जितने भी अंदर कबूतर आएंगे उनकी परेल उनका वजूद उनका हड्डी जोड़ उनकी दुम सेम आएगी पेडिग्री सेम निकलेगी रंग कोई भी आंख कोई भी होगी ये मैं चीज दिखा रहा हूं पहला कबूतर दिखाने लगूं आखिरी कबूतर दिखाऊंगा इसी पैटर्न से आएगा अच्छा सर जी कथा गुलामी की माफी मैं ना ये जो कबूतर ने पिछले उस्ताद सलाम खान करते हैं सियालकोट में अच्छा अच्छा ठीक है क्योंकि उस्ताद को जिन्हें कबूतर उड़ते हैं डैवो कबूतर जोड़े ना असल डैवो कबूतर उस्ताद सलाम खां सियालकोट के घर दें ठीक यह भी उन्होंने घर का कबूतर है अगों असा ब्रीड बनाई है ये असी हूँ इनू मुकाबलों के हिस्सा लेंदे होयानू जरा अगों असा मुनासिब समझा कि अगों ब्रीड बनाई जाए और असी इन जोड़े जोड़ा ना हम इस्तेमाल कर रहे हैं हूँ असी उड़ा नहीं रहा जिनी देर मुकाबले च रहा पंजाब कबूतर को नहीं बैठा सर इन्हें जरा पंजे दिखाने ना जरा सर जी मैं जरूर दिखाऊंगा अच्छा हूँ थोड़ा जा डिफरेंशिएट करो इस गल सियालकोट ही है कि कसूरी है मैं ही सुनना थोड़े मुंह सुनना ही चाहता सर कबूतर ही सियालकोट ही करमाला छड़िया इन असा पहली दफा जो फस्ट टाइम इन मोहर लवाई है असा इन जेठ च मोहर लवाई है जो सारा शहर मेरा खेल डेढ़ बजे बुक हो गया उस दिन भी पांच तो पार बैठा
सारा शहर डेढ़ बजे बुक हो गया थी, मेरा ख्याल ਉਹਦਾ 10ਵੀਂ 11ਵੀਂ ਪੜਕ ਸੀ ਗਾਲ ਪਰ ਬਾਦ ਕੋਈ ਦੋਸੇ ਵੀ ਕਹਿ ਛੱਡਦੇ ਇਹ ਆਸਮਾਨ ਦੇ ਇਹ ਨਵੀਂ ਵਾਲੇ ਆਸਮਾਨ ਦਾ ਸਰ ਜੀ ਆਸਮਾਨ ਦਾ ਉਹ ਜੀ ਕਿਸੇ ਕਾਰ ਕਰਦੇ ਸਾਡਾ ਉਹ ਤਿੰਨਾ ਚੌਂ ਘਰਾਣਾ ਫਾਈਨਲ ਸੀ ਤੇ ਸਾਡਾ ਪਹਿਲਾ ਕਬੂਤਰ ਜਿੱਤਵਾਰ ਬੈਠਾ ਸੀ 2 ਵਜੇ ਇਹ ਕਬੂਤਰ ਸਾਡਾ ਉਸ ਦਿਨ ਵੀ ਐਂਡ ਕਰਕੇ ਬੈਠਾ ਸੀ 11 ਵਜੇ ਠੀਕ ਹੈ ਅੱਛਾ ਉਸਤਾਦ ਜੀ ਇਹਨਾਂ ਕਬੂਤਰਾਂ ਨੂੰ ਵੈਸੇ ਨਾਂ ਕੀ ਦਿੰਦੇ ਨੇ ਅਸੀਂ ਤੈਨੂੰ ਡੈਵੋ ਆਖਾਂਗੇ ਤੁਸੀਂ ਡੈਵੋ ਆਂਦੇ ਲੇਕਿਨ ਉਸਤਾਦ ਸਲਾਮ ਪਿੱਛੇ ਜਿਹੜੀ ਬਰੀਡ ਚੱਲਦੀ ਉਹਨਾਂ ਨੂੰ ਕੀ ਆਂਦੇ ਪਿੱਛੇ ਉਹ ਅਲੀ ਵਾਲੇ ਕਬੂਤਰ ਆਂਦੇ ਸਰ ਜੀ ਇਹਦੀ ਬਿਲਕੁਲ ਛੋਟੇ ਦਰਮਿਆਨੀ ਛੋਟੀ ਨਹੀਂ ਇਹ ਪੂਰੀ ਵਧੀਆ ਕੰਪੈਕਟ ਸਾਈਜ਼ ਹੈ ਜਿਹੜੇ ਦਾ ਵਧੀਆ ਦਰਮਿਆਨੀ ਹੱਡੀ ਹੈ ਦਰਮਿਆਨੇ ਸਾਈਜ਼ ਦਾ ਲੇਕਿਨ ਅਸੀਂ ਜਿਹੜੇ ਅੱਗੋਂ ਇਹਦੇ ਬਣਾਏ ਰਹਿਣ ਫੁੱਲ ਕਵੋ ਨਹੀਂ ਮੈਂ ਦੱਸਣਾ ਗੱਲ ਇਹ ਦਰਮਿਆਨੀ ਕਿਤਾ ਨਹੀਂ ਦਰਮਿਆਨੇ ਸਾਈਜ਼ ਦਾ ਤੇ ਫਿਰ ਇਹਨੂੰ ਮੈਂ ਕਿਵੇਂ ਕਹਾਂਗਾ ਜੀ ਮੈਂ ਇਦਾਂ ਮਾਰੋ ਹੱਡੀ ਦਾ ਕੋਈ ਇਦਾਂ ਤਰਦਰ ਕਰਨ ਦਾ ਵੇਖੋ ਜਦੋਂ ਰਾਤੀ ਨੂੰ ਦਿਖਾਉਂਦੇ ਹੋ ਪਏ ਹਾਂਜੀ ਇਹ ਦੋਸਤੇ ਕਮਰ ਦਾ ਕਬੂਤਰੀ ਗੋਲੀਆਂ ਖਾ ਗੋੜਦਾ ਨੇ ਹਾਂ ਇਹ ਲਓ ਜੀ ਇਹਨੇ ਰੇਦਾ ਇਹ ਕਬੂਤਰ ਪਾਕੜ ਕੋ ਨਹੀਂ ਤੇ ਤਰੀ ਗੋਲੀਆਂ ਖਾ ਜਿਹੜਾ ਕਬੂਤਰ ਹੈ ਇੱਥੇ ਦੀ ਹੱਡੀ ਸ਼ੁਰੂ ਹੁੰਦੀ ਹੈ ਦੇਖੋ ਮੇਰੀ ਉਂਗਲਾਂ 'ਚ ਨਹੀਂ ਆ ਰਹੀ ਜਨਾਬ ਮੇਰੀਆਂ ਉਂਗਲਾਂ ਛੋਟੀਆਂ ਨੇ ਚਾਰੀਆਂ ਦੀ ਹੱਡੀ ਹੈ ਤੇ ਇਹ ਮੇਰੀ ਹੱਦ ਤੇ ਤੁਸੀਂ ਟੈਂਗੀ ਕਹਿੰਦੇ ਹੋ ਨਾ ਇਹਨਾਂ ਦੇਖੋ ਜੀ ਇਹਦੀ ਟੈਂਗੀ ਛੋਟੀ ਕੋਈ ਨਹੀਂ ਹਾਂ ਨਹੀਂ ਕਿਵੇਂ ਵੀ ਤਾਂ ਪੂਰੀ ਟੈਂਗੀ ਹੈ ਸਰ ਜੀ ਇੱਕ ਹੋਰ ਗੱਲ ਲੈ ਕਿ ਦੇਖੋ ਅੱਗੋਂ ਜਿਹੜਾ ਅਸੀਂ ਜੋੜਾ ਲਾਇਆ ਨਾ ਤੁਹਾਨੂੰ ਦੱਸਿਆ ਕਿ ਇਹਦੇ ਬੱਚੇ ਅੱਗੋਂ ਇਹਦੇ ਨਾਲੋਂ ਮੀਲਾ ਫਰਕ ਪਾ ਗਏ ਮੀਲਾ ਤੁਸੀਂ ਦੇਖਣਾ ਜੇ ਫੜਿਆ ਸੀ ਉਹ ਜੀ ਫੜੋ ਇਹ ਦੇਖੋ ਮੈਂ ਤੁਹਾਨੂੰ ਚਲੋ ਸੀ ਵੇ ਇਹ ਵੇਖੋ ਭਾਈ ਨੂੰ ਦੇ ਨਾ ਵੇ ਇਹਨੂੰ ਉਲਟਾ ਕਰੋ ਸ਼ਫਕ ਦੇ ਉਲਟਾ ਛੱਡ ਦਿਓ ਇਹ ਤਾਂ ਕਹਿੰਦਾ ਕਬੂਤਰ ਬੰਦ ਹੋ ਗਿਆ ਹੁਣ ਦੋਵੇਂ ਬੰਦ ਜੋ ਦੋ ਸਹੀ ਕਹਿੰਦੇ ਆ ਇਹ ਜਿਹੜਾ ਹਿੱਸਾ ਨਾ ਇਹਦਾ ਸਾਰਾ ਇੰਜਨ ਹੀ ਗਿਣਿਆ ਜਾਂਦਾ ਦੇਖ ਲੈ ਥੱਲੇ ਇਹ ਚੀਜ਼ ਦੇ ਇਹ ਪੋਰਟ ਦੀ ਸਾਈਜ਼ ਕਰਦੀ ਹੈ ਹੁਣ ਇੱਥੇ ਇਤਰੀ ਗੋਲੀਆਂ ਖਾ ਕੇ ਜਾਏ ਆਮ ਕਬੂਤਰ ਜਿਹੜਾ ਦੂਜੇ ਨੇ ਨਾ ਕਬੂਤਰ ਅੱਜ ਕੱਲ੍ਹ ਫੈਂਸਰੀ ਕਬੂਤਰ ਜਿਹੜੇ ਨੇ ਉਹਨਾਂ ਨੂੰ 15 ਗੋਲੀਆਂ ਦੂਤੋ ਭੱਜਦੀਆਂ ਨੇ ਇਹ ਕਬੂਤਰ ਪੋਰ ਵੇਖੋ ਜਿਹੜਾ ਰਾਜਦਾ ਨੇ ਇੱਥੇ ਆ ਜਾਂਦਾ ਤਿੰਨ ਗੁਣਾ ਖਾਂਦਾ ਤੇ ਉੱਡਣਾ ਵੀ ਉਹਨਾਂ ਉਸ ਹਿਸਾਬ ਨਾਲ ਇੰਜਨ ਅਗਰ ਉਹ ਵੇਖੋ ਥੱਲੇ ਖੁਸ਼ਕ ਨਹੀਂ ਹੋਣਾ ਖਾ ਕੇ ਵੀ ਗਿਆ ਕੋਈ 5-3 ਗੋਲੀਆਂ ਖਾ ਗਿਆ ਉਹ ਤੋਂ ਮਾਲਕ ਅੱਛਾ ਟ੍ਰੇਨਿੰਗ ਅੱਛੀ ਹੈ ਇਹ ਕਬੂਤਰ ਕਿੰਝ ਹਨੇਰੇ ਤੋਂ ਪਹਿਲਾਂ ਆ ਸਕਦਾ ਰਾਤ ਰਹਿ ਸਕਣਾ ਇਹ ਤਾਂ ਇੱਕ ਗੱਲ ਸਮਝ ਆਉਂਦੀ ਹੈ ਇਸ ਤੋਂ ਇਲਾਵਾ ਇਹ ਕਬੂਤਰ ਜਿਹੜਾ ਰਿਕਾਰਡ ਹੋਲਡਰ ਇਹ ਸਾਨੂੰ ਵੀ ਜਨਾਬ ਕਿੰਨੇ ਦਫ਼ਾ ਜੁੱਤਿਆ ਇਹ ਸਾਨੂੰ ਵੀ ਜਨਾਬ ਜੁੱਤਿਆ ਸਾਡਾ ਵੀ ਕਬੂਤਰ ਬੜਾ ਸੀ ਰਿਕਾਰਡ ਹੋਲਡਰ ਕਬੂਤਰ ਸੀ ਇਹ ਕਬੂਤਰ ਉਹਨੂੰ ਵੀ ਜੁੱਤ ਕੇ ਪੈਂਦਾ ਰਿਹਾ ਸ਼ੈੱਡ ਵਾਲਾ ਕਬੂਤਰ ਦੋਸਤ ਹੋਰ ਹੈ ਬਿਲਕੁਲ ਸ਼ੈੱਡ ਵਾਲਾ ਚੰਗਾ ਕਬੂਤਰ ਸੀ ਇਹ ਉਹਨੂੰ ਕਬੂਤਰ ਕਈ ਦਫ਼ਾ ਜੁੱਤਿਆ ਅਸੀਂ ਕਹਿੰਦਾ ਸ਼ੇਰ ਸਾਹਿਬ ਛੱਡ ਦਿਓ ਜਾਨ ਸਾਡੀ ਉੱਤੋਂ ਪਾ ਲੈਂਦੇ ਹੋ ਜਿੱਥੇ ਬਹਿੰਦਾ ਸੀ ਉੱਥੇ ਕਬੂਤਰ ਹਾਂ ਸਾਡਾ ਵੀ ਕਬੂਤਰ ਬਿਹਤਰੀ ਸੀ ਲੇਕਿਨ ਇਹ ਇੱਕ ਨਾ ਹਨੇਰੇ ਦਾ ਬਾਲ ਪਾਰ ਕਰ ਕਬੂਤਰ ਹੈ ਦੋਸਤਾਂ ਨੂੰ ਚੀਜ਼ ਖਾਣੀ ਚਾਹੀਦੀ ਹੈ ਯੂਨੀਕ ਜਿਹੜੀ ਹੈ ਉਹਨੇ ਰਿਕਾਰਡ ਹਾਲਡਰ ਕਬੂਤਰ ਹੈ ਇਹਦੇ ਵੇਖੋ ਨਾ ਸਾਈਜ਼ ਸੂ ਸਭ ਕੁਝ ਜੀ ਠੀਕ ਹੈ ਬਾਦ ਦੋਸਤ ਅੱਛਾ ਜ਼ਰਾ ਇਹਦੀ ਪੱਠੀ ਤੇ ਦਿਖਾਓ ਸਾਨੂੰ ਮੈਂ ਤੁਹਾਨੂੰ ਇਹਦੀ ਪੱਠੀ ਦਿਖਾਣਾ ਵਾ ਮੀਲਾਂ ਦਾ ਫਰਕ ਪਾ ਗਈ ਇਹਦੇ ਨਾਲ ਤੁਹਾਨੂੰ ਮੈਂ ਤਾਂ ਪੰਜਾਂ ਵੀ ਚੈੱਕ ਕਰਾਣਾ ਇਹਦੀ ਅੱਖ ਦਾ ਵੀ ਜਿਹੜਾ ਵੀ ਚੈੱਕ ਕਰੋਗਾ ਇਹਦੀ ਆਈ ਨੂੰ ਅਸਲਾ ਤੇ ਚਲੇ ਗਈ ਸਰ ਜੀ ਇਹ ਹੀ ਫਨ ਜੇ ਗਿਆ ਸਾ ਉਹਦੇ ਵਿੱਚੋਂ ਅਗਰ ਜੇ ਕੁਝ ਕੱਢੇ ਆ ਅੱਛਾ ਮੈਂ ਕਾਮਯਾਬ ਜੋੜਾ ਸਮਝ ਨਹੀਂ ਆਵਾਂ ਕਿ ਜਿਹੜਾ ਆਪਣੇ ਵਾਲਦਿਆਂ ਤੋਂ ਚੰਗਾ ਨਿਕਲੇ ਮਾਂ ਬਾਪ ਤੋਂ ਚੰਗਾ ਨਿਕਲੇ ਵੱਲਾ ਨਿਕਲੇ ਤੇ ਫਿਰ ਕਾਮਯਾਬ ਇਹਦਾ ਤੁਸੀਂ ਪਰ ਵੀ ਦੇਖੋ ਪਰ ਉਹਨਾਂ ਲਾਪਰ ਛੜੀ ਗਈ ਇਹ ਕੰਟਰੋਲ ਹੀ ਨਹੀਂ ਹੋਈ ਸਾਡੇ ਕੋਲ ਨਾ ਵਿਸਾਖ ਦੇ ਵਿੱਚ ਬੱਚਾ ਸੀ ਚੀਕ ਹੀ ਫਿਰ ਅਸੀਂ ਇਹਨੂੰ ਮਜਬੂਰਾਂ ਜਿਹੜਾ ਨਾ ਪਛਾਣ ਲੈ ਕੇ ਯਾਦ ਇਹ ਤਿੰਨ ਤਿੰਨ ਪਰ ਬੰਨ ਕੇ ਅਸੀਂ ਡਾਇਆ ਉਹਨੂੰ ਵਿਸਾਖ ਦੇ ਵਿੱਚ ਰਾਤ ਰਹਿ ਜਾਂਦੀ ਸੀ ਠੀਕ ਹੈ ਪਰ ਇਹਦਾ ਤੁਹਾਨੂੰ ਮੈਂ ਪੰਜਾ ਚੈੱਕ ਕਰਾਵਾਂ ਇਹਦੇ ਨਾਲ ਜਿਹੜੀ ਮਾਦੀ ਲਾਈ ਉਹ ਲੈ ਕੇ ਸਰ ਜੀ ਉਹ ਵੀ ਤੁਹਾਨੂੰ ਮਾਨੇ ਤੇਰਾ ਪੰਜਾ ਚੈੱਕ ਕਰੋ ਤੇਰਾ ਔਰ ਮਜ਼ੇ ਦੀ ਗੱਲ ਇਹ ਵੇ ਕਿ ਇਹਦੀ ਮਾਂ ਵੀ ਇਸ ਛੱਤ ਦੀ ਉੱਡੀ ਹੈ ਤੇ ਇਹਦਾ ਬਾਪ ਵੀ ਇਸ ਛੱਤ ਦਾ ਉੱਡੇ ਹੈ ਦੋਵੇਂ ਰਿਕਾਰਡ ਯਾਫਤਾ ਕਬੂਤਰ ਦੋਵੇਂ ਰਿਕਾਰਡ ਯਾਫਤਾ ਦੋਵੇਂ ਰਿਕਾਰਡ ਮੇਨਟਨ ਕਿੰਜ ਹੋਇਆ ਅੱਜ ਉਹਨੇ ਤੁਸੀਂ ਤੁਹਾਨੂੰ ਮੈਂ ਵਿਖਾਵਾਂਗਾ ਕਿ ਮੇਨਟਨ ਕਿੰਜ ਕੀਤਾ ਉਹਨੂੰ ਜੀ ਜੀ ਸਰ ਜੀ ਤੁਸੀਂ
जो पट्टी दिखाई है ये उसकी पहले मैंने आपको नरका जो ना वो पर जो ना दिखा दिया है, अगर समझने वाले होंगे तो समझ जाएंगे। इसमें कुछ लुका छुपा नहीं है, वो भी पर चेक कर लें, ये भी पर चेक कर लें। और मेरे नजदीक अगर इसको जो समझ आएगा ना, उसको कबूतर का जोड़ा लगाने की समझ आ जाएगी, इससे बेहतर जोड़ा लग नहीं सकता। अगर जिस दोस्त ने ये वीडियो देखी है वो फिर से रिपीट करके ना वो नरका भी जो देख ले पर तो, और मादी का भी देख ले। और मैंने जिस्म भी आपको दिखाया कि देखो वो बड़े साइज का कबूतर था जी, मैं तो सर जी ये भी साढ़े को सियालकोट ही कबूतर है, ठीक है वो चौवे ऐसा पंजे वो जड़े पट्ठी के जड़े नाखन लंबे ने ना सिर्फ जी माँ की वजह। अच्छा उस्ताद जी माशाल्लाह तुसी ढेर सारे शबाज भाई, एक मेरा छोटा जहा सवाल ना तुहाडे कोल दोस्तों, मैं सिर्फ गल करन लगा इस तुहाडे लायक सवाल करा लगा दोस्तों। उस्ताद शेख गुलजार साहब और उस्ताद शबाज भाई ये दोनों मिलके जोड़े लगाते हैं, आपस में इनकी टीम मिलती है तो जोड़ा लगता है वरना नहीं लगता। अच्छा शबाज भाई अभी आपने एक जोड़ा लगाया अभी, ठीक है ये वाला जो जोड़ा है ये अली वाला पहले से, नर ने क्या दिया और मादी ने क्या दिया? बच्चा बड़ा शानदार निकला। जब हम जोड़ा लगाते हैं अक्सरियत नर क्या देता है और मादी क्या देती है, ये जरा आज हमें बता खुल के गल करनी मेरे नाल। मैं सवाल किया कि जो अस जोड़ा लाने हैं ठीक है, नर बच्चे नू की देंदा है ते मादी बच्चे नू की देंदा है, दोहां दा अमल दखल की होंदा है, कबूतर की देंदा है बच्चे नू, हुण बच्चा जिहड़ा मादी वाल वेख्या जाए तो घट नज जांदा है पिया, प्यो वाल ज्यादा जांदा है, ठीक है हुण उहदे च खसलतां या खसूसियात जिहड़ियां ने वो इन्हां दोहां तों मुख्तलिफ ते मुनफरद ने, एक थोड़ा ही सानू अज दसो। मैं कैमरा पर कोई नहीं करता, मैं दसना जो नहीं मैं थोड़े को पुछना जवाब शेख साहब कोई थोड़ा चेक देना पे हां मैंने पता है शबाज साहब चेक दे रहे हैं जी जी, लग इसलिए शबाज साहब लगदा मैंने चीज ना नीला में पता मैंने अच्छा उस्ताद जी चलो असि अपने टॉपिक ते फिर मैं तुम्हें दस देना वा। देखो जरा एदे विच जरा कमाल है ना, साडे कोल बच्चे बहुत लंबे हो गए। अच्छा एदे विच जेडी साडी मादी जेडी है ना वो बहुत प्रवादी सी, ते नर जेड़ा सी ना दरमियानी प्रवाद दा कबूतर, असा अकल भी जेडी असी मैं समझांगा कि इस जोड़े चो अकल जेडी ओदे बाप ने दित्ती है ते प्रवाद इहनू जेडी इहदी मां ने दित्ती है, जेड़ा साडे कोल ਸਾਡੇ ਇਲਮ ਦੇ ਮੁਤਾਬਕ ਜੋ ਅਸਾਂ ਕੀਤਾ ਹੈ ਜੋ ਲੈਣਾ ਚਾਹੁੰਦੇ ਸਾਂ ਕਿ ਇਹਦੇ 'ਚ ਜਿਹੜੀ ਹੈ ਨਾ ਇਹਦੀ ਪਰਵਾਦ ਜ਼ਿਆਦਾ ਹੋਵੇ, ਕਿਉਂਕਿ ਨਰ ਜਿਹੜਾ ਸੀ ਅਕਲਮੰਦ ਬਹੁਤ ਸੀ, ਸਾਡਾ ਨਰ ਜਿਹੜਾ ਅੱਜ ਤੱਕ ਰਾਤ ਰਿਹਾ ਜੀ ਅੱਜ ਤੱਕ ਘਰ ਆਈ ਆਇਆ, ਇਹਨੇ ਕਰਮਾਂ ਵਾਲੇ ਨੇ ਕਿਹਾ ਵੇ ਕਿ ਜਿੱਤ ਕੇ ਵੀ ਪੰਜਾਬ ਪਵਾਂਗਾ ਤਾਂ ਪਵਾਂਗਾ ਵੀ ਘਰ। ਅਤੇ ਮਾਦੀ ਜਿਹੜੀ ਸੀ ਨਾ, ਮਾਦੀ ਸਾਡੀ ਐਡੀ ਕੋਈ ਪਰਵਾਦੀ ਹੈ ਕਿ ਜੇਠ ਦੀ ਦਿਹਾੜੀ ਛੁੱਟੀ ਕਰ ਛੱਡੀ ਹੈ। ਅਗੋ ਬੱਚੇ 'ਚ ਵੀ ਇਹ ਖੂਬੀ ਹੈ ਕਿ ਤੁਹਾਨੂੰ ਦੱਸਿਆ ਕਿ ਵਿਸਾਖ ਦੇ ਵਿੱਚ ਬਾਹਰ ਦੇ ਤਿੰਨ ਤਿੰਨ ਪਰ ਬੰਨ ਕੇ ਤਾਂ ਛੱਡਿਆ ਅਤੇ ਫਿਰ ਰਾਤ ਰਹਿ ਗਈ ਇਸ ਵਿਸਾਖ 'ਚ, ਇਸ ਵਿਸਾਖ 'ਚ ਅਤੇ ਕਹਿਰ ਦੀ ਗਰਮੀ 'ਚ ਮੈਂ ਤੁਹਾਨੂੰ ਦੱਸਿਆ ਲਾਪਰਿਆ ਕਿਉਂ, ਮੈਂ ਮਜਬੂਰ ਹੋ ਗਿਆ ਲਾਪਰਿਆ ਕਿ ਯਾਰ ਨਹੀਂ ਇਹਨੇ ਕੰਟਰੋਲ ਨਹੀਂ ਹੋਣਾ, ਔਰ ਮੇਰਾ ਖਿਆਲ ਹੈ ਕਿ ਸ਼ਾਇਦ ਇਹਨੂੰ ਮੈਂ ਹੁਣ ਨਾ ਉਡਾਵਾਂ ਇਹਦੇ ਕੋਲ ਅੱਗੋਂ ਕੰਮ ਲਵਾਂ, ਠੀਕ ਹੋ ਗਿਆ। ਅੱਛਾ ਉਸਤਾਦ ਜੀ ਚਲੋ ਹੁਣ ਚੱਲਦੇ ਹਾਂ ਆਪਣੇ ਟੋਪਿਕ ਦੀ ਤਰਫ, ਫਿਰ ਉੱਤੋਂ ਕੁਛ ਕਬੂਤਰ ਭਾਈ ਨੂੰ ਕਹਾਂਗੇ ਵਹਾਓ ਹਾਲਾ ਨਹੀਂ ਲਿਆਉਣੇ।
ਪਹਿਲਾਂ ਮੈਂ ਉਸਤਾਦ ਦਾ ਨਾਲ ਥੋੜੀ ਜੀ ਗੱਲ ਕਰ ਲਾਂ। ਅੱਛਾ ਉਸਤਾਦ ਜੀ, ਅੱਛਾ ਜੋੜਾ ਜਦੋਂ ਤੁਸੀਂ ਇੱਕ ਜੋੜਾ ਲਾਂਦੇ ਹੋ, ਮੈਂ ਭਾਣ ਕੇ ਮੈਂ ਕਿੰਨਾ ਵਾ ਕਿ ਥੋੜਾ ਜਿਹਾ ਕਲੋਥ ਕਰਕੇ ਅਸੀਂ ਖਾਣਾ ਖਾ ਕੇ ਤੇ ਫਿਰ ਸ਼ੁਰੂ ਨਾ ਕਰੀਏ, ਖਾਣਾ ਠੰਡਾ ਹੁੰਦਾ ਆ। ਮੇਰਾ ਪੇਟ ਇੰਨਾ ਕੁ ਭਰਿੰਦਾ ਵਾ ਤੁਹਾਡੀਆਂ ਗੱਲਾਂ ਨਾਲ, ਸਾਰੀਆਂ ਗੱਲਾਂ ਦੱਸਾਂਗਾ ਮੈਂ ਇੱਥੇ ਹੀ ਆ ਬਸ। ਲੇਕਿਨ ਖਾਣੇ ਦਾ ਟਾਈਮ ਹੈ, ਫਿਰ ਥੋੜੀ ਉਹਨਾਂ ਦੋਸਤਾਂ ਨੂੰ ਦੱਸੋ ਨਾ ਕਿ ਯਾਰ ਥੋੜੀ ਦੇਰ, ਚਲੋ ਬਾਅਦ ਵਿੱਚ ਕਰ ਲੈਂਦੇ ਆ ਤੇ ਮੈਂ ਸਾਰਾ ਕੁਝ ਦੱਸਾਂਗਾ। ਚਲੋ ਕੋਈ ਦੋਸਤੋ, ਥੋੜੀ ਦੇਰ ਕੇ ਬਾਅਦ ਉਸਤਾਦ ਜੀ ਕੇ ਸਪੈਸ਼ਲ ਅਸਰਾਰ ਪੇ ਥੋੜੀ ਦੇਰ ਕੇ ਬਾਅਦ ਕਹਿ ਰਹੇ ਕਿ ਖਾਣਾ ਠੰਡਾ ਹੋ ਰਿਹਾ, ਤੋ ਉਸਕੇ ਬਾਅਦ ਇਨਸ਼ਾਅੱਲਾ ਦੁਬਾਰਾ ਲਾਈਵ ਆਊਂਗਾ, ਇਨਸ਼ਾਅੱਲਾ ਮਜ਼ਾ ਆਏਗਾ ਦੁਬਾਰਾ ਇਨਸ਼ਾਅੱਲਾ ਆਪਕੋ। ਔਰ ਜਹਾਂ ਸੇ ਯੇ ਬਾਤ ਖਤਮ ਹੋਈ ਹੈ ਵਹੀਂ ਸੇ ਬਾਤ ਦੁਬਾਰਾ ਸ਼ੁਰੂ ਕਰੇਗਾ। ਥੋੜੀ ਦੇਰ ਕੇ ਲਈ ਆਪ ਦੀਜੀਏਗਾ ਇਜਾਜ਼ਤ, ਫੀ ਮਾਨ ਅੱਲਾ, ਅੱਲਾ ਹਾਫਿਜ਼।